ਆਓ ਪਿਆਰੀ ਸਾਧ ਸੰਗਤ ਜੀ, ਅੱਜ ਆਪ ਸਬਜ਼ੀ ਨੂੰ ਅਸੀਂ ਸਿਖਾਉਣ ਜਾ ਰਹੇ ਹਾਂ ਕਿ ਪਟਕਾ ਕਿਵੇਂ ਬੰਨੀਦਾ ਬੱਚਿਆਂ ਨੂੰ। ਕਈ ਮੇਰੇ ਵੀਰ ਭੈਣਾਂ ਹੈਗੀਆਂ ਜਿਨ੍ਹਾਂ ਨੂੰ ਅਜੇ ਬੱਚਿਆਂ ਨੂੰ ਪਟਕਾ ਪ੍ਰੋਪਰਲੀ ਬੰਨਣਾ ਨਹੀਂ ਆਉਂਦਾ, ਅਤੇ ਇਹ ਮੇਰੀ ਇੱਕ ਛੋਟੀ ਜਿਹੀ ਕੋਸ਼ਿਸ਼ ਹੈਗੀ ਕਿ ਅਸੀਂ ਇਹ ਸਿੱਖ ਸਕਦੇ ਹਾਂ ਕਿ ਅਸੀਂ ਪਟਕਾ ਕਿਵੇਂ ਬੰਨਣਾ। ਅੱਜ ਮੈਂ ਗਰੀਬ ਸਿੰਘ ਇਸ 'ਚ ਮੇਰੀ ਮਦਦ ਕਰ ਰਿਹਾ, ਗਰੀਬ ਸਿੰਘ ਭੱਲਾ, ਅਤੇ ਮੈਂ ਗਰੀਬ ਸਿੰਘ ਜੀ ਨੂੰ ਪਟਕਾ ਬੰਨ ਕੇ ਦਿਖਾਵਾਂਗਾ, ਅਤੇ ਮੈਂ ਸਾਰਿਆਂ ਨੂੰ ਇਹ ਦੱਸਾਂਗਾ ਕਿ ਅਸੀਂ ਪਟਕਾ ਬਹੁਤ ਪਿਆਰ ਨਾਲ ਬੜੇ ਆਰਾਮ ਨਾਲ ਕਰਦੇ ਹਾਂ। ਇਸ ਵਿੱਚ ਸਾਨੂੰ ਲੋੜ ਹੋਏਗੀ ਇੱਕ ਪਟਕੇ ਦੀ, ਇੱਕ ਬਾਜ਼ ਦੀ, ਅਤੇ ਗਨੀਬ ਮੇਰੀ ਮਦਦ ਕਰ ਰਿਹਾ, ਅਤੇ ਗਨੀਬ ਦੀ ਕੰਗੀ ਕੀਤੀ ਹੋਣੀ ਚਾਹੀਦੀ ਹੈ ਸਾਧ ਸੰਗਤ ਜੀ। ਵੈਸੇ ਅਗਰ ਤੁਸੀਂ ਚਾਹੋ ਤਾਂ ਬੱਚੇ ਨੂੰ ਜਿਹੜੀ ਗੁੱਤ ਪਿੱਛੋਂ ਦੀ ਇੱਦਾਂ ਗੁੱਤ ਵੀ ਕਰ ਸਕਦੇ ਹੋ, ਛੋਟੀ ਜਿਹੀ, ਜ਼ਿਆਦਾ ਛੋਟਾ ਬੱਚਾ, ਤਾਂ ਕਿ ਉਹਦੇ ਵਾਲ ਨਾ ਨਿਕਲੇ, ਪਰ ਗਨੀਬ ਸਿੰਘ ਜੀ ਥੋੜ੍ਹੇ ਵੱਡੇ ਨੇ ਤਾਂ ਇਹਨਾਂ ਦਾ ਇੱਦਾਂ ਹੀ ਚੱਲ ਜਾਏਗਾ। ਅਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ ਕਿ ਇਹ ਕਿਵੇਂ ਬਣਾਵਾਂਗੇ, ਆਪਾਂ ਉਹਦੀ ਕਿਵੇਂ ਕਰਾਂਗੇ। ਮੈਂ ਹੁਣੇ ਵੀਡੀਓ ਸ਼ੁਰੂ ਕਰਾਂਗਾ ਅਤੇ ਮੈਂ ਵੀਡੀਓ ਟ੍ਰਾਂਸਫਰ ਕਰਾਂਗਾ। ਸਭ ਤੋਂ ਪਹਿਲੇ ਅਸੀਂ ਇੱਕ ਪਟਕਾ ਲੈ ਲਾਂਗੇ, ਪਟਕੇ ਦੀ ਕੋਈ ਵੀ ਮਲਟੀਪਲ ਤਰ੍ਹਾਂ ਦੀ ਲੈਂਥ ਹੋ ਸਕਦੀ ਹੈ। ਮੈਂ ਅੱਜ ਇੱਕ ਇਹ ਸਕਾਈ ਬਲੂ ਕਲਰ ਦਾ ਪਟਕਾ ਲਵਾਂਗਾ, ਜਿਹਦੇ ਵਿੱਚ ਥੋੜ੍ਹਾ ਸਾਈਡਾਂ ਲੰਬੀਆਂ ਨੇ ਅਤੇ ਸਾਈਡਾਂ ਛੋਟੀਆਂ ਨੇ। ਸਭ ਤੋਂ ਪਹਿਲੇ ਅਸੀਂ ਵਾਲਾਂ, ਬੱਚੇ ਦੇ ਵਾਲਾਂ ਨੂੰ ਹੱਥ ਇੱਦਾਂ ਫੇਰਾਂਗੇ, ਅਤੇ ਬੱਚੇ ਦੇ ਵਾਲਾਂ 'ਤੇ ਹੱਥ ਫੇਰ ਕੇ ਥੋੜ੍ਹਾ ਜਿਹਾ ਜ਼ੂਮ ਕਰਕੇ ਦਿਖਾਓ ਇੱਧਰ। ਜਦੋਂ ਅਸੀਂ ਬੱਚੇ ਦੇ ਇਹਦਾ ਹੱਥ ਫੇਰਾਂਗੇ, ਇਹਦੇ ਨਾਲ ਇਹ ਹੈ ਕਿ ਇਹਦੇ ਜਿਹੜੇ ਵਾਲ ਹੈ ਬੱਚੇ ਦੇ ਪਹਿਲੇ ਉੱਪਰ ਹੋ ਜਾਣਗੇ, ਤਾਂ ਕਿ ਸਾਈਡਾਂ ਤੋਂ ਜ਼ਿਆਦਾ ਨਹੀਂ ਨਿਕਲਣਗੇ। ਫਿਰ ਅਸੀਂ, ਅਤੇ ਹੁਣ ਥੋੜ੍ਹਾ ਜਿਹਾ ਨੋਰਮਲ ਕਰ ਲਓ ਜੀ ਪਿੱਛੇ, ਅਤੇ ਹੁਣ ਅਸੀਂ ਪਟਕਾ ਲਵਾਂਗੇ। ਇਹਦੀਆਂ ਦੋ ਤਣੀਆਂ ਹਮੇਸ਼ਾ ਪਟਕੇ ਦਾ ਕੋਸ਼ਿਸ਼ ਕਰਾਂਗੇ, ਜਿਹੜੇ ਪਟਕੇ ਦੀ ਇਹ ਪਲੇਨ ਸਾਈਡ ਹੈ ਇਹਨੂੰ ਲਿੱਤਾ ਜਾਵੇ, ਤਾਂ ਕਿ ਉਹ ਸਭ ਤੋਂ ਫਰੰਟ 'ਤੇ ਹੋਵੇ। ਅਸੀਂ ਪਟਕੇ ਨੂੰ ਕੀ ਕਰਾਂਗੇ, ਦੇਖੋ ਮੈਂ ਤੁਹਾਨੂੰ ਸਾਈਡ ਤੋਂ ਦਿਖਾਉਣਾ, ਅੱਗੋਂ ਦਿਖਾਉਂਦੇ ਜੇ ਲੋੜ ਨਹੀਂ ਹੈ। ਪਹਿਲੇ ਪਿੱਛੋਂ ਪਿੱਛੋਂ ਦੀ ਇੱਦਾਂ ਪਟਕਾ ਰੱਖਾਂਗੇ, ਇਹਨੂੰ ਇੱਦਾਂ ਸਲਾਈਡ ਕਰਕੇ ਉੱਪਰ ਲਿਜਾਵਾਂਗੇ, ਤਾਂ ਕਿ ਪਿੱਛੇ ਦੇ ਵਾਲ ਜਿਹੜੇ ਹੈ ਨੇ ਉੱਪਰ ਹੋ ਜਾਣ। ਫਿਰ ਅਸੀਂ ਇਹਦੇ ਮਾਰਕ ਕਰਾਂਗੇ ਇਹ ਬੱਚੇ ਦੇ ਆਈਬ੍ਰੋਜ਼ ਦੇ ਉੱਪਰੋਂ ਦੀ ਥੋੜ੍ਹਾ ਜਿਹਾ, ਠੀਕ ਹੈ ਇਹਨੂੰ। ਪਰ ਉਸ ਤੋਂ ਬਾਅਦ ਅਸੀਂ ਇਹਨੂੰ ਪਿੱਛੋਂ ਇੱਦਾਂ ਹੋਲਡ ਕਰਕੇ ਰੱਖਾਂਗੇ। ਹੋਲਡ ਕਰਕੇ ਰੱਖਣ ਨਾਲ ਕੀ ਹੋਏਗਾ, ਤੁਸੀਂ ਫਿਰ ਇਹਨੂੰ ਖਿੱਚ ਲੈਣਾ, ਤਾਂ ਇੱਦਾਂ ਖਿੱਚਾਂਗੇ, ਕੰਨ ਦੇ ਪਿੱਛੇ ਕਰਕੇ ਕੰਨ ਸਿੱਧੇ ਕਰ ਲੈਣਾ, ਠੀਕ ਹੈ ਜੀ। ਇੱਦਾਂ ਹੀ ਅਸੀਂ ਹੁਣ ਅਗਲੀ ਸਾਈਡ ਕਰਾਂਗੇ, ਪਿੱਛੇ ਖਿੱਚਾਂਗੇ, ਇਹਨੂੰ ਉੱਪਰ ਕਰ ਲਾਂਗੇ, ਠੀਕ ਹੈ ਜੀ, ਅਤੇ ਇੱਧਰੋਂ ਖਿੱਚ ਲਾਂਗੇ। ਹੁਣ ਪਟਕੇ ਨੂੰ ਬਿਲਕੁਲ ਬੱਚੇ ਦੇ ਸਿਰ ਨੂੰ ਥੋੜ੍ਹਾ ਜਿਹਾ ਨੀਚੇ ਕਰਾਉਣਾ, ਅਤੇ ਇਹ ਗੱਠ ਆਪਾਂ ਇੱਥੇ ਮਾਰਨੀ, ਇੱਕ ਗੱਠ ਮਾਰਨੀ ਹੈ ਵਾਹਿਗੁਰੂ ਜੀ। ਆਪਾਂ ਨੀਚੇ ਕਰਕੇ, ਪ੍ਰੋਪਰ ਨੀਚੇ ਕਰਕੇ ਇੱਕ ਗੱਠ ਮਾਰ ਕੇ, ਅਤੇ ਇਹਨੂੰ ਫਿਰ ਇੱਧਰੋਂ ਖਿੱਚ ਲਾਂਗੇ। ਖਿੱਚਣ ਨਾਲ ਕੀ ਹੋਏਗਾ, ਜਿਹੜੇ ਇਹ ਦੇਖੋ ਤੁਸੀਂ ਪਟਕੇ ਦੇ ਵਿਚਕਾਰਲੇ ਵੱਟ ਨੇ, ਇਹ ਨਿਕਲ ਜਾਂਦੇ ਨੇ, ਠੀਕ ਹੈ। ਅਤੇ ਬੱਚੇ ਦਾ ਅੱਗੋਂ ਦੀ ਦੇਖੋ ਇੱਦਾਂ, ਠੀਕ ਹੈ, ਇਹ ਉੱਪਰ। ਹੁਣ ਇਹ ਜਿਹੜੀਆਂ ਸਾਈਡ ਵਾਲੀਆਂ ਦੇਖੋ, ਤੁਹਾਨੂੰ ਇਹ ਦਿਖ ਰਹੀਆਂ ਸਾਈਡ ਵਾਲੀਆਂ ਲੜਾਂ, ਇਹ ਸਾਈਡ ਵਾਲੇ ਜਿਹੜਾ ਵੱਟ ਦਿਖ ਰਹੇ ਨੇ, ਇਹਨਾਂ ਨੂੰ ਖਿੱਚਣਾ ਆਪਾਂ। ਇਹਨੂੰ ਇੱਕ ਹੱਥ ਨਾਲ ਇੱਦਾਂ ਹੀ ਹੋਲਡ ਕਰ ਰੱਖਣਾ ਹੈ, ਲੂਜ਼ ਨਹੀਂ ਕਰਨਾ। ਅਤੇ ਇੱਧਰੋਂ ਦੀ ਅਸੀਂ ਪੁੱਲ ਕਰਨਾ ਕੱਪੜੇ ਨੂੰ, ਜਿਹੜਾ ਕੱਪੜਾ ਉੱਥੇ ਇਕੱਠਾ ਹੋਇਆ ਹੈ ਉਹਨੂੰ ਅਸੀਂ ਪੁੱਲ ਕਰਨਾ। ਦੇਖੋ ਇਹ ਪਲੇਨ ਹੋ ਗਿਆ, ਠੀਕ ਹੈ। ਸੇਮ ਚੀਜ਼ ਅਸੀਂ ਇਸ ਪਾਸੋਂ ਕਰਾਂਗੇ, ਇਸ ਪਾਸੇ ਇਹਨੂੰ ਉੱਪਰ ਖਿੱਚਾਂਗੇ, ਉੱਪਰ ਖਿੱਚਣ ਤੋਂ ਬਾਅਦ ਇਹ ਇੱਦਾਂ ਖਿੱਚਾਂਗੇ, ਅਤੇ ਦੇਖੋ ਇੱਧਰੋਂ ਵੀ ਪਲੇਨ ਹੋ ਗਿਆ, ਇੱਧਰੋਂ ਵੀ ਪਲੇਨ ਹੋ ਗਿਆ। ਹੁਣ ਕੀ ਕਰਾਂਗੇ ਅਸੀਂ, ਹੁਣ ਇੱਧਰ ਡਬਲ ਨੋਟ ਵਾਲੀ ਗੱਠ ਬੰਨਾਂਗੇ, ਨੀਚੇ ਕਰਕੇ ਥੋੜ੍ਹਾ ਟਾਈਟ ਕਰਕੇ ਇਹਨੂੰ ਡਬਲ ਨੋਟ ਵਾਲੀ ਗੱਠ ਬੰਨਾਂਗੇ ਇੱਧਰ। ਹੁਣ ਸਾਨੂੰ ਇੱਥੇ ਫੜਨ ਦੀ ਲੋੜ ਨਹੀਂ ਹੈ, ਹੁਣ ਇਹਨੂੰ ਅਸੀਂ ਪਰਮਨੈਂਟ ਟਾਈ ਕਰ ਸਕਦੇ ਹਾਂ। ਇਹ ਹੋ ਗਿਆ ਜੀ ਪਰਮਨੈਂਟ ਟਾਈ। ਹੁਣ ਇਹ ਦੇਖੋ ਇੱਦਾਂ ਉਬੜ ਖਾਬੜ ਹੈ, ਕੋਈ ਗੱਲ ਨਹੀਂ, ਇਹਨੂੰ ਅਸੀਂ ਕੀ ਕਰਨਾ, ਖਿੱਚ ਕੇ ਇਹਦੇ ਨੀਚੇ ਕਰ ਦੇਣਾ, ਠੀਕ ਹੈ। ਇਹ ਵਾਲਾ ਪਾਸਾ ਜਿਹੜਾ ਹੈਗਾ ਇਹਨੂੰ ਖਿੱਚ ਕੇ ਇਹਦੇ ਉੱਪਰ ਕਰ ਦੇਣਾ। ਕੀ ਹੋਏਗਾ ਇਹਦੇ ਨਾਲ, ਜਿਹੜੀਆਂ ਦੋਨੋਂ ਸਾਈਡ ਦੀਆਂ, ਦੇਖੋ ਇਹਵਲੀ ਸਾਈਡ ਵੀ ਪਲੇਨ ਹੋ ਗਈ ਅਤੇ ਪਟਕੇ ਦੀ ਦੂਜੀ ਸਾਈਡ ਵੀ ਪਲੇਨ ਹੋ ਗਈ। ਫਿਰ ਅਸੀਂ ਇੱਦਾਂ ਰੱਖ ਕੇ ਹੱਥ ਨੂੰ ਇਹਦੇ ਉੱਪਰ ਹੱਥ ਰੱਖਣਾ, ਅਤੇ ਇਹਨੂੰ ਖਿੱਚਣਾ। ਇਹਨੂੰ ਖਿੱਚਣ ਦਾ ਮਤਲਬ ਹੈ ਜਦੋਂ ਤੁਸੀਂ ਇਹਨੂੰ ਖਿੱਚੋਗੇ, ਇਹ ਦੇਖੋ ਇਹ ਟਾਈਟ ਹੋ ਜਾਏਗਾ, ਇਹ ਦੋਨੋਂ ਇਕੱਠੀਆਂ ਹੋ ਜਾਣੀਆਂ। ਹੁਣ ਦੇਖੋ ਤੁਸੀਂ ਪਟਕਾ ਦੋਨੋਂ ਸਾਈਡ ਤੋਂ ਪਲੇਨ ਹੋ ਗਿਆ ਪਹਿਲੀ, ਅਤੇ ਸੈਂਟਰ ਵੀ ਠੀਕ ਹੈ। ਹੁਣ ਅਸੀਂ ਇਹ ਵਾਲੇ ਸਾਈਡ ਨੂੰ ਥੋੜ੍ਹਾ ਜਿਹਾ ਖਿੱਚਾਂਗੇ, ਤਾਂ ਕਿ ਇੱਧਰ ਦਾ ਕੱਪੜਾ ਥੋੜ੍ਹਾ ਚੌੜਾ ਕਰਨ ਵਾਸਤੇ। ਫਿਰ ਇਹਨੂੰ ਅਸੀਂ ਇਹਦੇ ਵਿੱਚ ਰੱਖ ਦਾਂਗੇ, ਇੱਕ ਤਣੀ ਹੈ ਜਿਹੜੀ ਇਹਦੇ ਇਹਦੇ ਵਿੱਚ ਲਾ ਦਾਂਗੇ, ਤਾਂ ਕਿ ਉਹ ਉੱਥੇ ਪਿੱਛੇ ਮੋਟਾ ਮੋਟਾ ਨਾ ਹੋਵੇ। ਫਿਰ ਅਸੀਂ ਇੱਦਾਂ ਕਰਾਂਗੇ ਇਹਨੂੰ, ਅਤੇ ਇੱਧਰੋਂ ਦੀ ਇਹ ਪੱਲੇ ਨੂੰ ਥੋੜ੍ਹਾ ਜਿਹਾ ਫੋਲਡ ਕਰ ਦਾਂਗੇ ਕਲੀਅਰ ਕਰਨ ਵਾਸਤੇ, ਅਤੇ ਇੱਦਾਂ ਇੱਕ, ਤਾਂ ਕਿ ਇਹ ਕਲੀਅਰ ਹੋਵੇ ਇੱਧਰੋਂ ਦੀ, ਠੀਕ ਹੈ ਜੀ। ਇੱਧਰੋਂ ਘੁਮਾ ਕੇ ਫਿਰ ਬੱਚੇ ਨੂੰ ਫੜਾ ਦਾਂਗੇ। ਜੇ ਤਾਂ ਤੁਹਾਡੇ ਪਟਕੇ ਦੇ ਵਿੱਚ ਤਣੀਆਂ ਨਹੀਂ ਨੇ ਤਾਂ ਪਲੇਨ ਹੈ, ਅਤੇ ਤੁਸੀਂ ਇੱਧਰ ਉਹਨੂੰ ਇੱਦਾਂ ਰੋਲ ਡਾਊਨ ਕਰ ਸਕਦੇ ਹੋ, ਰੋਲ ਕਰਕੇ ਉਹਦੀ ਇੱਕ ਨੋਟ ਜੀ ਬਣਾ ਸਕਦੇ ਹੋ, ਗੋਲ ਜੀ ਰੱਸੀ ਵਾਂਗੂ। ਨਹੀਂ ਹੈ ਤਾਂ ਇਹਨੂੰ ਬਸ ਇਹਦੀ, ਕਿਉਂਕਿ ਜੇ ਇੱਦਾਂ ਹੈ ਨਹੀਂ ਕੱਪੜਾ ਜ਼ਿਆਦਾ ਤਾਂ ਲੋੜ ਨਹੀਂ ਹੈ। ਹੁਣ ਦੂਜੇ ਸਾਈਡ ਨੂੰ ਅਸੀਂ ਇੱਦਾਂ ਕਰਾਂਗੇ, ਦੇਖੋ ਦੂਜੇ ਸਾਈਡ ਨੂੰ ਇਹ ਵਾਲਾ ਜਿਹੜਾ ਪਾਸਾ ਇਹਨੂੰ ਇੱਦਾਂ ਪਲੇਨ ਕਰਕੇ ਪਲੇਨ ਕਰ ਲਾਂਗੇ, ਇੱਧਰੋਂ ਬਿਲਕੁਲ ਪਲੇਨ ਹੋ ਗਿਆ। ਅਤੇ ਇੱਦਾਂ ਹੀ ਅਸੀਂ ਹੁਣ ਇਹ ਵਾਲੇ ਪਾਸੇ ਨੂੰ ਲੈਣਾ, ਥੋੜ੍ਹਾ ਜਿਹਾ ਉਹ ਖਿੱਚਾਂਗੇ ਇਹਨੂੰ ਇਹ ਵਾਲੀ ਤਣੀ ਦੇ ਵਿੱਚ, ਤਾਂ ਕਿ ਉੱਪਰ ਜਾਵੇ, ਗੱਠ ਨਾ ਪਵੇ ਪਿੱਛੇ। ਅਤੇ ਇੱਦਾਂ ਕਰਕੇ ਇੱਧਰੋਂ ਉੱਪਰ ਕਵਰ ਕਰਕੇ, ਕਵਰ ਕਰਦੇ ਹੋਏ ਅਸੀਂ ਇੱਦਾਂ ਹੀ ਦੇਖੋ ਬੱਚੇ ਦੇ ਪਟਕੇ ਨੂੰ ਇੱਦਾਂ ਹੀ ਕਵਰ ਕਰਦੇ ਹੋਏ ਇੱਧਰੋਂ ਖਿੱਚਾਂਗੇ ਥੋੜ੍ਹਾ ਜਿਹਾ, ਅਤੇ ਇੱਦਾਂ ਪਲੇਨ, ਇਹ ਦੇਖੋ ਇੱਧਰੋਂ ਪਲੇਨ ਹੋ ਗਿਆ। ਅਤੇ ਇਹ ਵਾਲਾ ਸਾਈਡ ਵੀ ਅਸੀਂ ਇੱਦਾਂ ਬਸ ਇਹਨੂੰ ਫੋਲਡ ਕਰਕੇ ਫੋਲਡ ਕਰੀ ਜਾਣਾ, ਅਤੇ ਇਹ ਪਲੇਨ ਕਰ ਦੇਣਾ। ਦੇਖੋ ਇੱਧਰੋਂ ਬਿਲਕੁਲ ਪਲੇਨ ਹੋ ਗਿਆ ਬੱਚੇ ਦਾ, ਠੀਕ ਹੈ। ਉਸ ਤੋਂ ਬਾਅਦ ਅਸੀਂ ਇੱਧਰੋਂ ਦੀ ਘੁਮਾ ਕੇ
ਇਹ ਥੋੜ੍ਹਾ ਜਿਹਾ ਲੂਜ਼ ਲੱਗ ਰਿਹਾ ਮੈਨੂੰ, ਇਸ ਲਈ ਮੈਂ ਇੱਕ ਫੁੱਟ ਹੋਰ ਕਰਾਂਗਾ ਇੱਥੇ। ਅਤੇ ਦੇਖੋ ਹੁਣ ਇਹ ਦੇਖੋ, ਇਹ ਬੱਚੇ ਦਾ ਅੱਗੇ ਪਹਿਲੀ ਨੋਟ ਇੱਦਾਂ ਬੰਨਣੀ ਹੈ, ਠੀਕ ਹੈ ਜੀ। ਜੂੜਾ ਥੋੜ੍ਹਾ ਸਿੱਧਾ ਕਰ ਲੈਣਾ, ਜੇ ਸਿੱਧਾ ਨਹੀਂ ਹੈ ਥੋੜ੍ਹਾ ਜਿਹਾ ਪ੍ਰੈਸ ਕਰ ਦੇਣਾ, ਫਿਰ ਇਹਨੂੰ ਇੱਧਰੋਂ ਇੱਧਰ, ਦੂਜੀ ਨੋਟ ਇੱਧਰ, ਅਤੇ ਤੀਜੀ ਵਾਰੀ ਜਿਹੜਾ ਲੈਣਾ ਇਹ ਇਹਨੂੰ ਇਹਦੇ ਅੰਦਰ ਅੜਾ ਦੇਣਾ, ਠੀਕ ਹੈ ਜੀ। ਹੁਣ ਇੱਧਰੋਂ ਦੀ ਜਿਹੜਾ ਘੁਮਾਉਣਾ, ਇੱਧਰੋਂ ਘੁਮਾ ਕੇ ਇਹਨੂੰ ਵੀ ਇਹਦੇ ਵਿੱਚ ਅੜਾ ਦੇਣਾ। ਹੁਣ ਕੀ ਹੋਇਆ ਸਾਡਾ, ਦੇਖੋ ਇੱਧਰੋਂ ਕਲੀਅਰ ਪਟਕਾ, ਇੱਧਰੋਂ ਬਿਲਕੁਲ ਕਲੀਅਰ, ਦੂਜਾ ਸਾਈਡ ਬੱਚੇ ਦਾ ਪਟਕਾ ਕਲੀਅਰ, ਈਵਨ ਪਿੱਛੋਂ ਵੀ ਤੁਸੀਂ ਦੇਖੋ ਕਲੀਅਰ, ਵਾਲ ਸਾਰੇ ਅੰਦਰ ਨੇ। ਜਿਹੜਾ ਇੱਦਾਂ ਵਾਲ ਪਟਕੇ ਉੱਪਰ ਕਰਨ 'ਚ ਫਸ ਜਾਂਦੇ ਨੇ, ਉਹਨਾਂ ਨੂੰ ਖਿੱਚ ਕੇ ਥੋੜ੍ਹਾ ਜਿਹਾ ਨੀਚੇ ਕਰ ਲਿੱਤਾ ਜਾਏ। ਫਿਰ ਹੁਣ ਉੱਥੇ ਬਾਜ ਦੀ ਲੋੜ ਪਏਗੀ ਸਾਨੂੰ, ਨੀਚੇ ਬੱਚੇ ਦਾ ਸਿਰ ਕਰਾ ਕੇ, ਅਤੇ ਇਹ ਆਪਾਂ ਇੱਧਰੋਂ ਦੀ ਵਾਲ ਨੂੰ ਇੱਦਾਂ ਇਕੱਠੇ ਕਰਦੇ ਹੋਏ ਉੱਪਰ 'ਚ ਕਰਾਂਗੇ, ਠੀਕ ਹੈ ਜੀ। ਅਤੇ ਇੱਧਰੋਂ ਵਾਲ ਇਕੱਠੇ ਕਰਦੇ ਹੋਏ ਇੱਦਾਂ, ਬਾਜ ਦੀ ਲੈਂਥ ਹੈ ਜਿਹੜੀ ਅੰਦਰੋਂ ਲੰਬੀ ਲੈਂਥ ਕਰਨੀ ਹੈ, ਤਾਂ ਕਿ ਜਿਹੜਾ ਤੁਹਾਡਾ ਪਿੱਛੇ ਬੱਚੇ ਦਾ ਵਾਲ ਨਿਕਲਿਆ ਹੋਇਆ ਉਹ ਇੱਦਾਂ ਸਿੱਧਾ ਅੰਦਰ ਤੱਕ ਚੱਲਾ ਜੀ। ਇੱਦਾਂ ਹੀ ਅਸੀਂ ਦੇਖੋ ਹੁਣ ਇੱਧਰ ਇੱਧਰ ਇੱਧਰੋਂ ਕੰਨ ਪਿੱਛੇ ਕਰਕੇ ਪਹਿਲੇ ਬੱਚੇ ਦੇ ਵਾਲਾਂ ਨੂੰ ਅੱਗੇ ਲਿਆਵਾਂਗੇ ਥੋੜ੍ਹਾ ਜਿਹਾ। ਹੁਣ ਇਹ ਵਾਲ ਲਟਕ ਰਹੇ ਨੇ ਇੱਦਾਂ, ਵਾਲਾਂ ਨੂੰ ਮਾੜਾ ਜਿਹਾ ਕਰਕੇ ਇੱਧਰੋਂ ਦੀ ਕਰਨਾ, ਜਦੋਂ ਅਸੀਂ ਇੱਦਾਂ ਅੰਦਰ ਕਰਨਾ ਤਾਂ ਅੰਦਰ ਕਰਕੇ ਪੂਰਾ ਇੱਦਾਂ ਕਰਨਾ। ਦੇਖੋ ਇੱਦਾਂ ਕਰਕੇ ਇੱਦਾਂ ਪੂਰਾ ਅੰਦਰ ਕਰਨਾ, ਜਾਂ ਇੱਦਾਂ ਪੂਰਾ ਅੰਦਰ ਕਰਨਾ ਇੱਦਾਂ। ਤੁਸੀਂ ਦੇਖੋ ਮੈਂ ਇੱਧਰੋਂ ਦੀ ਬਾਜ ਜਿੰਨਾ ਕੁ ਅੰਦਰ ਕਰ ਰਿਹਾ ਵਾਂ, ਉਨੇ ਕੁ ਅੰਦਰ ਤੁਹਾਨੂੰ ਦਿਖ ਰਿਹਾ। ਇਹ ਦੇਖੋ ਚੁੰਝ ਦਿਖ ਰਹੀ ਹੈ ਬਾਜ ਦੀ। ਇੱਦਾਂ ਹੀ ਅਸੀਂ ਦੂਜੇ ਸਾਈਡ ਵਾਲਾਂ ਨੂੰ ਪਹਿਲੇ ਅੰਦਰ, ਇੱਧਰੋਂ ਦੀ ਕੰਨ ਦੇ ਨੀਚੋਂ ਦੀ ਵਾਲ ਇੱਧਰ ਕਰ ਦਾਂਗੇ ਤਾਂ ਕਿ ਵਾਲ ਨਾ ਹੋਣ, ਫਿਰ ਇੱਧਰੋਂ ਵਾਲ ਪਾ ਕੇ ਇੱਦਾਂ ਬੱਚੇ ਨੂੰ ਇੱਦਾਂ ਅੰਦਰ ਸਲਾਈਡ ਕਰ ਦੇਣਾ, ਤਾਂ ਕਿ ਵਾਲ ਇੱਦਾਂ ਉੱਪਰ ਤੱਕ ਚਲੇ ਜਾਣ। ਅਤੇ ਦੇਖੋ ਵਾਹਿਗੁਰੂ ਜੀ, ਅਸੀਂ ਹੁਣ ਆਲਮੋਸਟ ਕੰਪਲੀਟ ਹਾਂ ਪਿਆਰੀ ਸਾਧ ਸੰਗਤ। ਮੈਂ ਹੁਣ ਤੁਹਾਨੂੰ ਵੀਡੀਓ ਦਿਖਾਉਣਾ, ਦੇਖੋ ਬੱਚੇ ਦਾ ਗਨੀਪ ਸਿੰਘ ਜੀ ਦਾ ਅਸੀਂ ਪਟਕਾ ਬਣਿਆ, ਦੇਖੋ ਸਾਰੀ ਸਾਈਡ ਤੋਂ ਕਿੰਨਾ ਕਲੀਅਰ, ਇੱਧਰੋਂ ਦੇਖੋ ਇੱਧਰੋਂ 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 ਕਲੀਅਰ ਹੈ, ਦੇਖੋ ਬਿਲਕੁਲ ਕਲੀਅਰ। ਇਹ ਦੇਖੋ ਸਾਈਡ ਦੇ ਵਾਲ ਗਨੀਪ ਸਿੰਘ ਜੀ ਦੇ ਬਿਲਕੁਲ ਨਹੀਂ ਨਿਕਲੇ, ਇੱਧਰੋਂ ਸਾਈਡ ਦੇ ਵਾਲ ਬਿਲਕੁਲ ਨਹੀਂ ਨਿਕਲੇ, ਅਤੇ ਗਨੀਪ ਸਿੰਘ ਜੀ ਦਾ ਪਟਕਾ ਬਹੁਤ ਹੀ ਵਧੀਆ, ਬਹੁਤ ਹੀ ਸ਼ਾਨਦਾਰ ਆਇਆ। ਗਨੀਪ ਸਿੰਘ ਜੀ ਇੱਕ ਵਾਰ ਮਾੜਾ ਜਿਹਾ ਗੋਲ ਘੁੰਮ ਕੇ ਆਪਣਾ ਪਟਕਾ ਸਾਰੀ ਸੰਗਤ ਨੂੰ ਦਿਖਾਓ, ਆਰਾਮ ਨਾਲ ਪੂਰਾ ਗੋਲ ਘੁੰਮੋ। ਹਾਂਜੀ ਠੀਕ ਹੈ ਠੀਕ ਹੈ। ਦੇਖੋ ਜੀ ਇਹ ਹੈ ਗਨੀਪ ਸਿੰਘ ਭੱਲਾ, ਜਿਹੜੇ ਇਸ ਵੀਡੀਓ ਦੇ ਆਰਟਿਸਟ ਸੀਗੇ, ਇਸ ਵੀਡੀਓ ਦੇ ਐਕਟਰ ਸੀਗੇ ਗਨੀਪ ਸਿੰਘ ਜੀ, ਅਤੇ ਇਹਨਾਂ ਨੇ ਮੇਰੀ ਬਹੁਤ ਮਦਦ ਕੀਤੀ ਹੈਗੀ ਹੈ ਇਹ ਵੀਡੀਓ ਬਣਾਉਣ 'ਤੇ। ਗਨੀਪ ਸਿੰਘ ਜੀ ਇੱਕ ਫਤਿਹ ਬੁਲਾ ਕੇ ਇਸ ਵੀਡੀਓ ਨੂੰ ਖਤਮ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋਹਣੇ ਹਾਲ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।